देखिए कैसे शुरू करते हैं। आज हम आपको बताएंगे कि इंडिया में करवा चौथ कैसे मनाई जाती है। ये सुबह सुबह का टाइम है, 4 बज चुके हैं। आप एक थाली में माता गोर्जा के नाम का निकाल दीजिए और एक थाली में किसी भी ब्राह्मण को देने के लिए निकाल दीजिए। सुहाग का सामान जो भी आपकी श्रद्धा अनुसार आप निकाल सकते हैं। ये मेरी सास द्वारा बनाई गई सरगी है जिसमें आप कुछ भी खा सकते हैं, लेकिन दही, नारियल और फेनियों का सेवन करना ज़रूरी है। देखिए हाथों में मेहंदी लग चुकी है, ये हमने रात को ही लगा ली थी। ये प्री करवा चौथ है, तो ऐसे तैयारी की जाती है। अब शाम को हम जब पूजन करने जाएंगे माँ गोर्जा के नाम का, तो हम आपको उसकी वीडियो बना के लाइव सेंड करेंगे। सुबह सुबह आप अपने सगन का सामान भी निकाल लीजिए और उसको अपने हाथों में पहन लीजिए। फिर आपको ये खाना है और पूरे दिन ना पानी पीना है ना कुछ खाना है। राम राम जी, मैं बड़ा खुश हूँ क्योंकि मैं इनके व्रत में मैं इनको चिला चिला के कर्नेटो खाऊंगा और बर्गर खाऊंगा। बर्गर तो फिनिश हो गए और नहीं, क्योंकि हमने प्री करवा चौथ पार्टी की थी। ये माता नानी के नाम की दे दे। माँ पैरों से तपिश करी है। ये जरूरी नहीं है कि आपको नहा के ही ये सब करना है या ब्रश करके, आप इसको खा सकते हैं और बाद में नहा सकते हैं। ये सर्गी में आप फेनियों का सेवन जरूर करें। ये देखिए अब हम गोर्जा माता का पूजन कर रहे हैं। गोर्जा माता हमने ये मिट्टी और गोबर से बनाई है। देखिए पहले इनको काजल लगाइए, फिर सिंदूर डालिए, फिर अपनी श्रद्धा अनुसार प्रसाद चढ़ाइए, पर सगन का सामान चढ़ाना ज़रूरी है। इस प्रकार से ये जो थाली हमने सुबह सजाई थी, इसको बोलते हैं करवरा की पूजा, करवरा बदलना। देखिए थालियों को गोल गोल घुमाएंगे 5 बार या 7 बार, उसके बाद आपको कथा सुनाएंगे।
इस थाली में वही सामान डालिए जो आपको चांद को अर्घ देने के बाद अपने सास ससुर को देना है, और इसमें एक गड़वी रखेंगे, उसमें कच्चा दूध, पानी और चावल डालेंगे, जिससे हम चंद्रमा को पूजा के बाद अर्घ देंगे। बंद कर तू, कर तू बंद। ਉਹਨਾਂ ਦਾ ਸੱਤ ਬੇਟੇ ਸੀ, ਉਹਨਾਂ ਦੀ ਇੱਕ ਬੇਟੀ ਸੀ, ਉਹਦਾ ਨਾਂ ਸੀ ਵੀਰੋ ਕੁੜੀ। ਸੱਤਾਂ ਭਰਾਵਾਂ ਦੀ ਇੱਕੋ ਭੈਣੀ ਅਤੇ ਉਹਨਾਂ ਲਾਡਨਾ ਵੀਰੋ ਕੁੜੀ ਰੱਖਿਆ, ਸੱਤਾਂ ਭਰਾਵਾਂ ਦੀ ਭੈਣ। ਜਿਸ ਤਰ੍ਹਾਂ ਪਾਲ ਪੋਸ਼ ਕੇ ਵੱਡੀ ਕੀਤੀ ਆ, ਅਤੇ ਫਿਰ ਉਹਦਾ ਵਿਆਹ ਕਰ ਦਿੱਤਾ, ਵਿਆਹ ਕਰ ਦਿੱਤਾ ਅਤੇ ਭਰਾਵਾਂ ਨੂੰ ਬਹੁਤ ਲਾਡਲੀ ਸੀ। ਸਹੁਰੇ ਚੱਲ ਗਈ ਆ, ਪਹਿਲਾਂ ਵਰਤ ਆਇਆ ਘਰ ਵਿੱਚ ਉਹਦਾ, ਤਾਂ ਹੀ ਕਹਿੰਦੇ ਨਾ ਪੇਕੇ ਰੱਖਦੇ ਆ। ਪਹਿਲਾਂ ਕਰਵਾ ਚੌਥ ਦਾ ਵਰਤ ਆਇਆ ਅਤੇ ਭਰਾ ਜਾ ਕੇ ਲੈ ਕੇ ਆ ਜਾਂਦੇ, ਸਮਾਨ ਸਮੂਨ ਸਾਰਾ ਕਰਦੇ, ਦੇ ਲੈ ਕੇ ਉਹਨਾਂ ਨੂੰ ਲੈ ਕੇ ਆ ਜਾਂਦੇ ਭੈਣ ਨੂੰ ਘਰ ਆਣ ਕੇ ਵਰਤ ਰਖਾਉਂਦੇ। ਅਗਲੇ ਦਿਨ ਵਰਤ ਰੱਖਿਆ, ਸਾਰਾ ਦਿਨ ਸੂਈਆਂ ਮਾਰਦੀ ਰਹੀ, ਸਿੱਧਾ ਕੱਢਦੀ ਰਹੀ ਆ, ਜਿੰਨੀਆਂ ਸੂਈਆਂ ਮਾਰੀਆਂ ਸਾਰੀਆਂ। ਮੋਰਛਾ ਹੋ ਗਿਆ ਵਿਚਾਰਾ, ਮੁਸ਼ਕਲਾਂ ਮੋਰਛਾ ਹੁੰਦਾ। ਬਾਅਦ ਵਿੱਚ ਇੱਕ ਭੁੱਲਣਾ ਹੋਰ ਕਰ ਦਿੱਤੀ, ਸ਼ਾਮਾਂ ਦੁਪਹਿਰ ਦੀ ਪਈ, ਸ਼ਾਮਾਂ ਦੀਆਂ ਪਈਆਂ ਅਤੇ ਕਹਿਣ ਲੱਗੀ ਵੀ ਮੈਨੂੰ ਤਾਂ ਭੁੱਖ ਬਹੁਤ ਲੱਗੀ ਹੈ। ਮੈਂ ਹੀ ਬੜੀ ਲਾਡਲੀ, ਭਰਾਵਾਂ ਨੇ ਕਹਿਤਾ ਵੀ ਹੁਣ ਕਿਸ ਤਰ੍ਹਾਂ ਕਰੀਏ, ਭਰਜਾਈਆਂ ਕਹਿੰਦੀਆਂ ਵੀ ਇੰਨੇ ਲਾਡਾਂ ਨੂੰ ਪਾਲੀ ਆ ਅਤੇ ਹੁਣ ਸਾਡੇ ਕੋਲ ਵੇਖੀ ਨਹੀਂ ਜਾਣ ਡਈ ਭੁੱਖ ਨਾਲ ਵਿਲਕਦੀ, ਕਹਿੰਦੇ ਤੂੰ ਇਸ ਤਰ੍ਹਾਂ ਕਰੋ, ਭਰਾਵਾਂ ਨੂੰ ਕਹਿੰਦੀਆਂ ਆਪਣੇ ਆਦਮੀਆਂ ਨੂੰ ਕਿ ਤੁਸੀਂ ਇਸ ਤਰ੍ਹਾਂ ਕਰੋ, ਜਾ ਕੇ ਉੱਚੀ ਥਾਂ ਦੇ ਨਾ ਥੋੜ੍ਹੀ ਅੱਗ ਬਾਲ ਕੇ ਅਤੇ ਅੱਗੇ ਲਾਲ ਕੱਪੜਾ ਤਾਣੋ, ਅਤੇ ਅਸੀਂ ਕਹਾਂਗੇ ਕਿ ਚੰਦਰਮਾ ਨਿਕਲ ਆਇਆ ਵਾ ਅਤੇ ਆਪੇ ਅਰਗ ਦੇ ਦੇਵੇ। ਉਹਨਾਂ ਇਸੇ ਤਰ੍ਹਾਂ ਕੀਤਾ, ਪਹਾੜੀ 'ਤੇ ਗਏ, ਜਾ ਕੇ ਅੱਗ ਲਾਈ, ਨਾਲ ਕੱਪੜਾ ਲਾਲ ਤਾਣ ਕੇ, ਅਤੇ ਉੱਧਰੋਂ ਭਰਜਾਈਆਂ ਨੇ ਕਿਹਾ ਜਾ ਉਹ ਚੰਦਰਮਾ ਚੜ੍ਹ ਗਿਆ, ਅਰਗ ਦੇ ਲਾ। ਅਰਗ ਦਵਾ ਤਾ, ਦੋ ਭੁੱਲਣਾ ਹੋ ਗਈਆਂ, ਉਹ ਵਿਚਾਰਾ ਮੋਰਛਾ ਹੋ ਗਿਆ ਪਿਆ, ਮੋਰਛਾ ਦੇ ਨਾਲ ਸੂਈਆਂ ਨਾਲ ਵਿੱਝਿਆ ਪਿਆ ਵਾ, ਸਵੇਰੇ ਦਿਨ ਚੜ੍ਹਿਆ ਵਾ ਅਤੇ ਲਾਗੀ ਆ ਗਿਆ ਵਾ, ਕਹਿੰਦਾ ਵੀ ਤੁਹਾਡੇ 'ਤੇ ਜਵਾਈ ਨੂੰ ਮੋਰਛਾ ਹੋਈ ਹੈ ਕੱਲ੍ਹ ਦੀ, ਸੂਈਆਂ ਨਾਲ ਵਿੱਝਿਆ ਪਿਆ, ਕੋਈ ਹੋਸ਼ ਨਹੀਂ, ਇਸ ਟਾਈਮ ਮਰੇ ਬਰਾਬਰ ਹੀ ਆ। ਸਾਰੇ ਚੱਲ ਗਏ ਆ, ਭਰਾ ਵੀ ਚੱਲ ਗਏ, ਭਰਜਾਈਆਂ ਸਾਰੇ ਗਏ, ਜਾ ਕੇ ਵਹਿੰਦੇ ਆ, ਮੋਰਛਾ ਹੋਈ ਆ, ਸੂਈਆਂ ਹੀ ਸੂਈਆਂ ਲੱਗੀਆਂ ਜਿੰਨੀਆਂ ਲਾਈਆਂ ਉਹਨੇ, ਸੀਧਾ ਕੱਢਿਆ ਜਿਹੜਾ, ਸੂਈਆਂ ਨਾਲ ਵਿੱਝਿਆ ਪਿਆ। ਅਤੇ ਉਹਨੇ ਵਿਚਾਰੀ ਨੇ ਕੀਤਾ, ਉਹਦਾ ਗੋਡੇ 'ਤੇ ਸਿਰ ਰੱਖ ਲਿਆ, ਆਪਣੇ ਪੱਟ ਦੇ ਉੱਪਰ ਉਹਦਾ ਸਿਰ ਰੱਖ ਕੇ ਸੂਈਆਂ ਕੱਢਣੀਆਂ ਸ਼ੁਰੂ ਕਰਦੀ ਹੈ, ਸੂਈਆਂ ਕੱਢਦੀ, ਸਾਲ ਭਰ ਸੂਈਆਂ ਕੱਢਦੀ। ਫਿਰ ਘਰ ਵਿੱਚ ਉਹਦਾ ਵਰਤ ਆਇਆ, ਇੱਕ ਸੂਈ ਰਹਿ ਗਈ ਆ, ਬਾਹਰ ਭਾਈ ਆ ਗਿਆ ਕਰਵਰੇ ਵਿੱਚ, ਪਹਿਲੇ ਮਿੱਟੀ ਦੇ ਜਿਸ ਤਰ੍ਹਾਂ ਹੁਣ ਆਪਣੀ ਗੜਵੀ ਰੱਖੀ, ਗੜਵੀ ਨਹੀਂ, ਪਹਿਲੇ ਕਰਵਰੇ ਹੁੰਦੇ ਸੀ ਮਿੱਟੀ ਦੇ ਕੁੱਜੇ ਛੋਟੇ ਛੋਟੇ, ਉਹਦੇ ਨਾਲ ਹੀ ਉਹ ਕਰ ਦਿੰਦੇ ਸੀ, ਜਲ ਵੀ ਰਾਤ ਨੂੰ ਉਹਦੇ ਨਾਲ ਦੇਣਾ ਅਤੇ ਦੀਵਾ ਜਗਾ ਕੇ ਰੱਖ ਕੇ ਛਾਨਣੀ ਰੱਖਣੀ ਅਤੇ ਅਰਗ ਦੇਣਾ। ਕਰਵਰੇ ਲੈਣ ਚੱਲ ਗਈ ਹੈ, ਜਿਸ ਤਰ੍ਹਾਂ ਕਰਵਰੇ ਲੈਣ ਗਈ ਆ, ਉਹਨੇ ਸੂਈ ਪੁੱਟ ਦਿੱਤੀ ਗੋਲੀ ਨੇ, ਉਹ ਚਲਾਕ ਸੀ ਰਾਣੀ ਵਿਚਾਰੀ, ਭੋਲੀ ਸੀ ਕੁੜੀ ਜਿਹੜੀ, ਵੀਰਾ ਕੁੜੀ, ਉਹ ਸ਼੍ਰੀ ਰਾਮ ਉੱਠ ਕੇ ਬਹਿ ਗਿਆ, ਉਹ ਕਰਦਾ ਕਰਦਾ ਕਹਿੰਦਾ ਮੈਂ ਬਹੁਤ ਸੁੱਤਾ ਵਾਂ, ਕਹਿੰਦੀ ਰਾਣਾ ਰਾਜਾ ਤੋਂ ਇਹੋ ਜਿਹੀ ਸੋਣੀ ਕੋਈ ਵੀ ਨਾ ਸੋਣੀ ਜਿਹੜੀ ਤੋਂ ਸੋਣੀ ਤੂੰ ਸੁੱਤਾ। ਕਹਿੰਦਾ ਕੀ ਗੱਲ? ਕਹਿੰਦੀ ਤੁਸੀਂ ਤਾਂ ਸੂਈਆਂ ਨਾਲ ਵਿੱਝ ਗਏ ਸੀ, ਇਸ ਤਰ੍ਹਾਂ ਇਸ ਤਰ੍ਹਾਂ ਮੈਂ ਪੇਕੇ ਘਰ ਰਹੀ। ਉਹ ਰਾਣੀ ਬਣ ਕੇ ਬਹਿ ਗਈ ਨਾ ਆਪਣੇ ਵੱਲੋਂ, ਆਪਣੇ ਉਹਦਾ ਰਾਣੀ ਬਣ ਕੇ ਬਹਿ ਗਈ, ਸੂਈਆਂ ਜਿੰਨੀਆਂ ਤੁਹਾਨੂੰ ਲੱਗੀਆਂ ਇਹ ਸੂਈਆਂ ਨਾਲ ਤੁਸੀਂ ਵਾਲ ਵਾਲੇ ਵਿੱਝ ਗਏ। ਸਾਰੀ ਕਥਾ ਸੁਣਾਉਂਦੀ ਆਪਣੀ, ਕਹਿੰਦਾ ਅੱਛਾ, ਕਹਿੰਦੀ ਅੱਜ ਘਰ ਵਿੱਚ ਉਹਦਾ ਵਰਤ ਵਾਸਤੇ ਮੈਨੂੰ, ਕਹਿੰਦਾ ਵੀ ਕੀ ਕਰਨਾ ਹੁਣ, ਕਹਿੰਦੀ ਮੈਨੂੰ ਆਪਣੇ ਗਹਿਣੇ ਲਿਆ ਦਿਉ, ਸੋਹਣਾ ਸਮਾਨ ਲਿਆ ਦਿਉ, ਮਠਿਆਈ ਲਿਆਓ, ਮੈਂ ਅੱਜ ਵਰਤ ਰੱਖਿਆ ਤੁਹਾਡੇ ਨਾਂ ਦਾ। ਕਹਿੰਦੀ ਅੱਛਾ, ਉਹ ਗੋਲੀ ਨੂੰ ਪੁੱਛਦਾ ਤੂੰ ਕੀ ਖਾਣਾ? ਕਹਿੰਦੀ ਮੈਨੂੰ ਤੇਲ ਦੀ ਮਠਿਆਈ ਲਿਆ ਦੇ, ਆਠ ਕਾਠ ਦੀ ਗੁੜੀਆ ਲਿਆ ਦੇ ਲੱਕੜ ਦੀ। ਕਹਿੰਦਾ ਇਹ ਕੀ ਕਰਨੀ ਆ? ਕਹਿੰਦੀ ਨਹੀਂ ਮੈਨੂੰ ਚਾਹੀਦੀ ਹੈ। ਰਾਜਾ ਨੇ ਉਹ ਵੀ ਸਮਾਨ ਲਿਆਉਣ ਦਿੱਤਾ ਰਾਣੀ ਨੂੰ, ਮਾਰੋ ਰਾਣੀ ਜਿਹੜੀ ਬਣ ਕੇ ਬੈਠੀ ਗੋਲੀ, ਉਹਨੇ ਸ਼ਿੰਗਾਰ ਦੇ ਗਹਿਣੇ ਗੁਹਣੇ ਸਭ ਪਾ ਲਏ ਆ, ਵਰਤ ਰੱਖਿਆ ਵਾ, ਕੱਪੜੇ ਸੋਹਣੇ ਪਾ ਲਏ ਆ, ਜਨਾਨੀ ਬਣ ਕੇ ਬਹਿ ਗਈ ਉਹਦੀ, ਜਿਹੜੀ ਵਿਚਾਰੀ ਰਾਣੀ ਸੀ ਗੋਲੀ ਬਣ ਕੇ ਬਹਿ ਗਈ, ਉਹ ਵਿਚਾਰੀ ਤੇਲ ਦੀ ਮਠਿਆਈ ਖਾਣੀ ਗਈ, ਸਵਾਦ ਖਾਣਾ ਤਾਂ ਉਹਨੇ ਕੁਛ ਵੀ ਨਹੀਂ ਉਹਦੇ ਬਹਾਨਾ ਸੀ। ਅੱਠ ਕਾਠ ਦੀ ਗੁੜੀਆ ਨੂੰ ਕਹਿੰਦੀ, ਜਦੋਂ ਲੰਘਦਾ ਰਾਜਾ ਲੱਗ ਜਾਂਦੀ, ਅੱਠ ਕਾਠ ਦੀ ਗੁੜੀਆ ਜਿਹੜੀ ਰਾਣੀ ਸੀ ਸੋ ਗੋਲੀ, ਜਿਹੜੀ ਗੋਲੀ ਸੀ ਸੋ ਰਾਣੀ।
ਮੈਂ ਰਾਣੀ ਤੇ ਗੋਲੀ ਬਣ ਕੇ ਬੈਠੀ, ਜਿਹੜੀ ਗੋਲੀ ਬਣ ਕੇ ਬੈਠੀ ਆ ਉਹ ਰਾਜਾ, ਉਹਨੂੰ ਵਿਚਾਰੇ ਨੂੰ ਪਤਾ ਨੀ ਲੱਗਦਾ ਕੀ ਕਹਿੰਦੀ ਆ, ਲੰਘੀ ਜਾਂਦਾ ਜਦੋਂ ਬੋਲ ਲੰਘਦਾ ਇਸ ਤਰ੍ਹਾਂ, ਉਹਨੂੰ ਗੁੱਸਾ ਚੜਿਆ, ਕਹਿੰਦਾ ਇਹ ਕਹਿੰਦੀ ਕੀ ਆ, ਕਹਿੰਦਾ ਸੱਚ ਦੱਸ ਕਹਿੰਦੀ ਕੀ ਆ ਤੂੰ, ਕਹਿੰਦੀ ਨਹੀਂ ਨਹੀਂ ਮੈਂ ਕੁਛ ਨਹੀਂ ਕਹਿੰਦੀ, ਕਹਿੰਦਾ ਸੱਚ ਦੱਸ ਤੇ ਮੈਂ ਤੈਨੂੰ ਛੱਡਣਾ ਨਹੀਂ ਗਾ, ਤਲਵਾਰ ਲੈਂਦਾ ਵਾ ਅਤੇ ਕਹਿੰਦਾ ਮੈਂ ਧੌਣ ਲੱਗ ਦੂੰ ਤੇਰੀ, ਮੈਨੂੰ ਦੱਸ ਗੱਲ ਕੀ ਆ, ਕਹਿੰਦੀ ਪੁੱਛੋਗੇ ਤਾਂ ਪਛਤਾਓਗੇ ਅਤੇ ਕੋਈ ਫਾਇਦਾ ਨਹੀਂ, ਕਹਿੰਦਾ ਨਹੀਂ ਪਛਤਾਵਾਂ ਨਾ ਪਛਤਾਵਾਂ, ਤੂੰ ਮੈਨੂੰ ਗੱਲ ਦਾ ਸੱਚ ਵੀ ਹੈ ਕੀ ਆ, ਉਹਨੇ ਕੀ ਕੀਤਾ ਵੀ ਫਿਰ ਦੱਸੀ ਸਾਰੀ ਕਹਾਣੀ ਵੀ ਮੈਂ ਸੱਤਾਂ ਭਰਾਵਾਂ ਦੀ ਇੱਕ ਭੈਣ ਹੀ, ਮੈਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਸੀ, ਸਾਡਾ ਦੋਨਾਂ ਦਾ ਵਿਆਹ ਹੋ ਗਿਆ ਵਾ, ਮੈਂ ਸਾਰਾ ਦਿਨ ਸੂਈਆਂ ਕੱਢਦੀ ਰਹੀ ਹਾਂ, ਇੱਕ ਭੁੱਲਣਾ ਉਹ ਹੋ ਗਈ ਤੁਹਾਨੂੰ ਸੂਈਆਂ ਲੱਗ ਗਈਆਂ, ਦੂਸਰੀ ਭੁੱਲਣਾ ਇਹ ਵੀ ਮੇਰੇ ਭਰਾਵਾਂ ਨੇ ਅੱਗ ਬਾਲ ਕੇ ਅਤੇ ਮੈਨੂੰ ਅਰਗ ਦਵਾ ਦਿੱਤਾ, ਚੰਦਰਮਾ ਝੂਠ ਬਣਾ ਗਏ, ਦੋ ਭੁੱਲਣਾ ਹੋ ਗਈਆਂ, ਦੋ ਵਿਗਿਆ ਹੋ ਗਈਆਂ ਤੁਹਾਡੇ 'ਤੇ, ਤੁਹਾਨੂੰ ਮੋਰਛਾ ਆ ਜਾਂਦੀ ਆ, ਸਵੇਰੇ ਲਾਗੀ ਆਉਂਦਾ ਅਤੇ ਸਾਨੂੰ ਲੈ ਜਾਂਦਾ ਵਾ, ਮੈਂ ਸਾਲ ਭਰ ਸੂਈਆਂ ਕੱਢੀਆਂ, ਇੱਕ ਸੂਈ ਰਹਿ ਜਾਂਦੀ, ਕਰਵਰੇ ਵੇਚਣ ਵਾਲਾ ਆਉਂਦਾ, ਮੈਂ ਕਰਵਰੇ ਲੈਣ ਗਈ ਹਾਂ, ਇਹ ਗੋਲੀ ਨੇ ਰਾਣੀ ਜਦ ਸੂਈ ਕੱਢ ਦਿੱਤੀ ਆ, ਰਾਣੀ ਬਣ ਕੇ ਬਹਿ ਗਈ ਆ ਅਤੇ ਮੈਂ ਗੋਲੀ ਬਣ ਗਈ ਹਾਂ, ਤੁਸੀਂ ਇਹਨੂੰ ਰਾਣੀ ਸਮਝਣ ਡਿਆ ਵੀ ਮੈਨੂੰ ਗੋਲੀ, ਕਹਿੰਦਾ ਅੱਜ ਤੋਂ ਲੈ ਕੇ ਜਿਹੜੀ ਰਾਣੀ ਉਹ ਰਾਣੀ ਰਹੇਗੀ, ਜਿਹੜੀ ਗੋਲੀ ਆ ਗੋਲੀ ਰਹੇਗੀ, ਬਾਕੀ ਵੀਰੋ ਕੁੜੀ ਆ ਜਿਹੜੀ ਪਹਿਲੋਂ ਠਿੱਠੀ ਕਿਸੇ ਦਿਨ ਠਿੱਠੀ, ਜਿਹੜੀ ਮਗਰੋਂ ਠਿੱਠੀ, ਸਰਬੱਤ ਦੇ ਠਿੱਠੀ, ਸਭ ਦੇ ਸੁਹਾਗ ਭਾਅ ਰਾਜੀ ਬਾਜੀ ਰੱਖੀ, ਵੱਡੇ ਵੱਡੀਆਂ ਉਮਰਾਂ ਕਰੀ ਤਾਂ ਸੁਹਾਗ ਰਾਜੀ ਰਹਿਣ, ਆਪਣੇ ਸੁਹਾਗ ਦੇ ਵਰਤ ਰੱਖਦੀਆਂ ਰਹਿਣ, ਠੰਡ ਪਾਇਓ, ਸੁੱਖ ਸ਼ਾਂਤੀ ਰੱਖਿਓ, ਮਾਵਾਂ ਦੇ ਬੱਚੇ ਰਾਜੀ ਰਹਿਣ। देखिए चांद निकल चुका है, लगभग 8:30 का टाइम है, ये तो आप इसको की अर्घ देते कैसे हैं देंगे, पहले आप इस छाननी से, फिर छाननी में से देखो चंद्रमा, उसके बाद छाननी से पहले चांद को देखेंगे, फिर उसी छाननी से आप अपने हस्बैंड को देखेंगे, फिर जिस गड़वी में आप पूजा करने के लिए सामान लेके गए थे, कच्चा दूध पानी चावल, उससे आप चांद को अर्घ देंगे और माथा टेकते हुए अपने पति की लंबी दुआओं की कामना करेंगे, उसके बाद आप इसमें से थोड़ा पानी पिएंगे और अपना व्रत खोलेंगे। चलो अब इसी गड़वी से पानी पी लेते हैं थोड़ा सा, ठीक है, इसी गड़वी से पानी पीते हैं थोड़ा। गड़वी दीदी, देखिए जो थाली आपने तैयार की थी वो आपको अपने सास ससुर को देनी है और उनका आशीर्वाद लेना है। देखिए 16 सिंगार करने के बाद कितना निखर जाती हैं सब। आप सबको करवा चौथ की बहुत बहुत मुबारक हो, भगवान आपका सुहाग बनाए रखे। थैंक यू। अगर आपको हमारी वीडियो पसंद आई तो इसे लाइक करें, शेयर करें और सब्सक्राइब करना ना भूलें। इसी तरह से आपको अपडेट्स देते जाएंगे हम, आपकी यात्रा मंगलमय हो।